नमस्कार आदाब अज तुहाडे नाल रूबरू करवाउण जा रहे हैं कुछ ऐसे लोग जिहड़े कि डेगा सत्तर सौदा नाल जुड़न तो बाद उन्हां दी जिंदगी बहुत ही ज़्यादा खुशहाल और खुशनुमा होगी। चलो आपां उन्हां नाल मिलदे हां। की नाम है जी तुहाडा? जी मक्खन सिंह जी। मक्खन सिंह जी, साडे दर्शकां नूं तुसीं दसोंगे कि तुहाडी लाइफ विच गुरु जी का की रोल है? रोल यह है जी, पिता जी की बहुत कृपा है, जनी नाम लैण तो पहलां जी 25 साल हो गए नाम लैण नूं, जिंदगी बहुत माड़ी थी, बहुत बुरा हाल थी, पट्टे पुराने कपड़े, सुबह वालिया शाम सुबह रोटियां खानियां, वह समा सीगा जो तो नाम लिया। पिता जी ने बिल्कुल दुख तकलीफा तो रैसट सारे दुख कटते, कोई यह जी गल नहीं, अब कमी पेशी कोई भी किसी किस्म की भी। पहला तो घर की किदा का माहौल रहा? कोई बुरा माहौल थी जी, बहुत मकान तो भी बांझे जी जी, कपड़े लीड़े, छोटा मकान सी जा किदा की सी जा कच्चा मकान सी जा? बिल्कुल थोड़ा सी जी, कच्चा वर्ग ही सी। अच्छा जी। हां कोई ऐसी गल नहीं थी जी, जब ते मतलब पिता जी की कृपा हो गई सतगुरों की जी, फिर कोई भी कमी पेशी नहीं, अब घर दे विच इन्नियां खुशियां ने, हर एक चीज है घर दे विच जी। जिदा की दर्शकों दसो कि जिदा आम समाज विच हर घर विच कोई ना कोई नशा करदा जां किसे दा बच्चा नशा करदा, कि ये चीजा भी बुराई भी था? मतलब इन्नी प्रॉब्लम आई है जी, सतगुर ने जिन्हें मेरी बांह फड़ी है इस तरह कुल भी फड़े, मेरे को 80-90 बोतल शराब दी जी, जिदे मैं शराब छड़ी है जी, जिदे पिता जी के दरबार गया मैं 80-90 बोतल वे घर पईया गया, पर उस सतगुर की इन्नी कृपा हो गई, घर दारू छड़न नहीं गया, मेला देखने गया थोड़े कोई लुक नहीं, जी दुनिया जाती है मैं भी जाया वहां, घर चो एडा परिवार है कोई नहीं जाता थी, कला गया थी, पर सतगुर ने ऐसी कृपा की, कोई नाम लैण की मन च इच्छा नहीं थी, पर इतनी कृपा की, मैं अपने नाल दे साथियों ये पूछण लग पिया यह जे वेले भी सतगुर यह दसो भी नाम शब्द कर देणगे, इन्नी काली पै गया मन जी जी, भी गल मुकदी करो जी, जदों मुड़ के आए नाम भी लिया, अपने माँ प्यो के पैरियां तू ही लाए भी मैं गुरु धार लिया, मां सतगुर मैनू दुख तकलीफा तो नशे पत तो रहित करे, वो जो शराब थी मुड़ के उस कनी आप झाके भी नहीं, पीणता बस एक पास रहा, उस कनी झाके भी नहीं, बिल्कुल परिवार ने पत्नी ने भी बहुत खुशी मनाई भी सतगुरा जी ने तो साड़ी वहां फड़ी है, सब भी फड़ी, इन्होंने भी बड़ी मुसीबत थी, क्यों बड़ा रोटी का ही पानी का ही बहुत औखा थी, इन्नी गरीबी थी, आ समा जेड़ा अज आ समय का कदे सुखना भी नहीं आया थी जी जी, अज घर दे विच कोई घाट नहीं, पर हूँ एक ही घाट है भी जदों खुशी आउंदी आ घर दे विच, मालक इन्नियां खुशियां दे रहा है, किसी भी चीज़ की कमी पेशी नहीं, इन्नियां खुशियां दे रहा, जदों खुशी आउंदी आ घर दे विच, मालक दे सरूप अगे नारा लाने शाम नूं सुबह नूं भी सतगुरा तेरिया तू ही जानदा तू इन्ना मजबूर आ, उदों अखां चों सरू आउंदे ने जी, जदों नारा लाने पिता जी का उदों अखां चों सरू आउंदे ने भी सतगुरा तू सानू खुशियां दे जांदा भी तू इन्ना मजबूर है सतगुरा तेरिया तू ही जानना। सानू उस टाइम ते की लगता कि परिवार की स्थिति किदां दी लगदी सी उस टाइम ते, पहला डेरे ते जब शराब पींदे सी बहुत ज्यादा, किदां दा हाल सी साडा? बहुत औख लगदी जी, बड़ी औख लगदी जी जी, हुण सारे सी इक मालक दे बच्चे हो गए जी जी जी, बच्चे भी असी भी जी जी, सारे गुरु नाल जुड़े होए, गुरु जी नाल जुड़न तो बाद इह होया जां किदां जी? गुरु जी नाल जुड़ते होए जी जी, इह सी साडे पंजाब तो संगरूर जिले तो कुछ डेरा फॉलोअर्स जिन्होंने अपनी हड बीती सुनाई, उन्होंने दसिया अपनी सारा जिमें कि उन्हें शराब बहुत पीते थे, 90-90 बोतल घर में आम पईया रहनियां सी, ते ये सारा कुछ अपने गुरु जी की महिमा गाते हैं, उन्हों का ही धन्यवाद करते हैं। की नाम है जी तुहाडा? मान सिंह इंशा जी। अपनी पहली जिंदगी बारे तो अज की जिंदगी बारे साडे दर्शकों नूं दसो। पहला तो जी 1993 दे विच जो मैं थोड़े सामने खड़ांगा, मैं 10वीं पास की, मेरा दोस्त थी एक, वो मेरे दौरा पैंदा थी, डॉक्टर ने जवाब देता थी जी भी इन्हें तीजा दौरा पै गया भी हूँ ही बच गए, मेरा दोस्त एक डेरे स्टेशन से जाता थी मेरे नाल ही पढ़ता थी, वो कहना भी तू डेरे चल, मैं उसनू बोलिया भी यार मैं डेरे की करना जाके, भी डॉक्टर ने जवाब ही देता, कहना नहीं तू साडे नाल चल, मैनू वो डेरे सत्ते सौ दे लै गए 1994 दे विच, मैं नाम शब्द लेता, उस तो बाद कोई भी मैं कदे भी कोई दवाई ना कोई गोली कुछ भी टीका नहीं लवाया अज तक। ये की बीमारी सी तुहानू? मैनू डॉक्टर ने दौरा पैंदा थी पता नहीं लगदा, दो दो दिन मैनू होश नहीं रहिंदी थी। अच्छा जी। ते
ਉਦੋਂ ਬਾਅਦ ਮੈਂ ਡੇਰਾ ਸੱਚਾ ਸੌਦਾ ਤੋਂ ਨਾਮ ਲਏ ਤੋਂ ਬਾਅਦ ਹੀ ਹਾਂਜੀ ਇਹ ਖੁਸ਼ਹਾਲ ਦੀ ਜੋ ਜ਼ਿੰਦਗੀ ਜੀਣਾ, ਹੁਣ ਮੇਰੇ ਤਿੰਨ ਬੇਟੀਆਂ ਨੇ, ਦੋ ਬੇਟੇ ਨੇ। ਨਹੀਂ ਉਹ ਜਦ ਤੋਂ ਤੁਸੀਂ ਡੇਰਾ ਸੱਚਾ ਸੌਦਾ ਜਦੋਂ ਪਹਿਲੇ ਦਿਨ ਗਏ ਉਦਣ ਹੀ ਸਾਰਾ ਕੁਛ ਹਾਂਜੀ ਹੋ ਗਿਆ ਸੀ, ਹੋ ਗਿਆ ਸੀ ਜੀ। ਉਦੀ ਮੈਂ ਨਾਮ ਸੱਦ ਲੈ ਕੇ ਆਇਆ, ਉੱਥੇ ਮੈਂ ਜੋ ਦਵਾਈ ਖਾਂਦਾ ਸੀ, ਤਿੰਨ ਟਾਈਮ ਦਵਾਈ ਖਾਂਦਾ ਸੀ ਜੀ, ਉਸ ਟਾਈਮ ਉੱਥੇ ਮੈਂ ਸਿੱਟਿਆ ਸੀ ਉਹ ਦਵਾਈ ਡੇਰੇ ਦੇ ਵਿੱਚ ਹੀ। ਜੀ ਜੀ, ਡੇਰੇ ਦੇ ਵਿੱਚ ਹੀ ਸਿੱਟ ਕੇ ਗੁਰੂ ਜੀ ਤੋਂ ਨਾਮ ਸ਼ਬਦ ਲੈ ਕੇ ਗੁਰੂ ਤੋਂ ਵਿਸ਼ਵਾਸ ਇੰਨਾ ਹੋ ਗਿਆ ਸੀ ਜੀ ਵੀ ਉਦੋਂ ਬਾਅਦ ਕੁਛ ਦੇਖੇ ਨੀ ਤੇ ਆਪਾਂ ਨੂੰ, ਨਾ ਕੋਈ ਡਾਕਟਰ ਨਾ ਕੋਈ ਹੋਰ। ਨਹੀਂ ਤੁਹਾਨੂੰ ਜਿੱਦਾਂ ਡਾਕਟਰਾਂ ਨੇ ਲਾਜ ਇਲਾਜ ਬਿਮਾਰੀ ਦੱਸ ਦਿੱਤਾ ਸੀਗਾ ਕਿ ਤੁਹਾਨੂੰ ਡਰ ਨੀ ਲੱਗਾ ਕਿ ਵੀ ਹਾਂ ਮੈਂ ਜੇ ਦਵਾਈ ਜੇ ਨਹੀਂ ਖਾਊਂਗਾ ਕਿ ਹੋ ਸਕਦਾ ਜਿਹੜੇ ਹੋਰ ਦੋ ਚਾਰ ਮਹੀਨੇ ਜੀਣੇ ਆ ਕਿਤੇ ਉਹ ਵੀ ਨਾ ਮੈਂ ਪਹਿਲਾਂ ਹੀ ਨਾ ਮਰ ਜਾਵਾਂ, ਕੁਛ ਏਦਾਂ ਦਾ ਆਇਆ ਨੀ? ਨਹੀਂ ਜੀ, ਕੋਈ ਦਿਮਾਗ ਚ ਨਹੀਂ ਆਈ। ਗੁਰੂ ਦਾ ਨਾਮ ਸਾਧ ਲੈਣ ਤੋਂ ਬਾਅਦ ਹੀ ਜੀ ਸਤਿਗੁਰ ਨੇ ਇੰਨੀਆਂ ਖੁਸ਼ੀਆਂ ਬਖਸ਼ੀਆਂ, ਇੰਨੀਆਂ ਬਖਸ਼ੀਆਂ ਜੀ ਕੋਈ ਹੱਦੋਂ ਪਰੋ, ਕੋਈ ਇੰਨੇ ਚਮਤਕਾਰ ਹੋਏ ਜੀ, ਬਸ ਮਾਲਕ ਹੀ ਜਾਣੇ ਜਾਂ ਅਸੀਂ ਜਾਣਦੇ ਜੋ ਸਾਨੂੰ ਖੁਸ਼ੀਆਂ ਦਿੱਤੀਆਂ ਨੇ ਸਤਿਗੁਰ ਨੇ। ਜਿਹੜਾ ਤੁਹਾਨੂੰ ਦੌਰਾ ਪੈਂਦਾ ਸੀਗਾ ਉਸ ਤੋਂ ਬਾਅਦ ਕੀ ਅੱਜ ਤੱਕ ਕੋਈ ਦਵਾਈ ਲਈ ਡਾਕਟਰਾਂ ਨਾਲ ਮਿਲੇ ਜਾਂ? ਨਹੀਂ ਜੀ, ਕੋਈ ਕੁਛ ਨਹੀਂ ਦਿੱਤਾ ਜੀ ਮੁੜਕੇ ਜੀ। ਸਤਿਗੁਰ ਨੇ ਇੰਨੀ ਰਹਿਮਤ ਕੀਤੀ ਕੋਈ ਜਦੋਂ ਦਾ ਨਾਮ ਸਾਧ ਰਿਹਾ ਮਤਲਬ ਹੀ ਨਹੀਂ ਕੋਈ ਕਿਸ ਤਰ੍ਹਾਂ ਦੇ, ਬਹੁਤ ਜ਼ਿਆਦਾ ਚਮਤਕਾਰ ਹੋਏ ਨੇ ਜੀ। ਜੀ ਜੀ ਜੀ, ਇਹ ਤਾਂ ਸੀ ਸਾਡੇ ਨਾਲ ਪਾਲ ਸਿੰਘ ਜੀ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਆਪ ਸਾਡੇ ਦਰਸ਼ਕਾਂ ਨਾਲ ਸ਼ੇਅਰ ਕੀਤੀ। ਆਪਾਂ ਹੋਰ ਅੱਗੇ ਚੱਲਦੇ ਹਾਂ, ਸਾਡੇ ਨਾਲ ਹੋਰ ਦਰਸ਼ਕ ਜੁੜੇ ਹਨ, ਉਹਨਾਂ ਬਾਰੇ ਉਹਨਾਂ ਦਾ ਲਾਈਫ ਦਾ ਐਕਸਪੀਰੀਅੰਸ, ਉਹਨਾਂ ਦਾ ਖੁਸ਼ਹਾਲ ਜ਼ਿੰਦਗੀ ਹੋਣ ਦਾ ਕਾਰਨ ਪੁੱਛਾਂਗੇ। ਕੀ ਨਾਮ ਹੈ ਜੀ ਤੁਹਾਡਾ? ਜਸ਼ਨ ਸਿੰਘ ਜੀ, ਪਹਿਲਾਂ ਲਾਈਫ ਕੀ ਸੀਗੀ, ਅੱਜ ਜ਼ਿੰਦਗੀ ਕਿਸ ਤਰ੍ਹਾਂ ਦੀ? ਸਾਡੀ ਜ਼ਿੰਦਗੀ ਬਹੁਤ ਮਾੜੀ ਸੀ ਜੀ, ਚਾਰ ਚਾਰ ਮੰਡਲਾਂ ਦੀਆਂ ਬੀੜੀਆਂ ਦੇ ਪੀਜੀਆਂ ਦੇ ਵਿੱਚ, ਦਾਰੂ ਤੋਂ ਬਹੁਤ ਜ਼ਿਆਦਾ ਪੀਂਦਾ ਸੀਗਾ, ਘਰ ਆਉਣ ਦੀ ਕੋਈ ਸੋਝੀ ਬੋਝੀ ਵੀ ਨਹੀਂ ਰਹੀ, ਘਰ ਦੇ ਡੀਕਦੇ ਰਹਿੰਦੇ ਸੀ, ਸਾਰੀ ਰਾਤ ਫਿਕਰ ਕਰੀਏ ਨਸ਼ੇ ਕਰਦਾ ਸੀ, ਪੀੜੀਆਂ ਪੀਂਦਾ ਸੀ, ਦਾਰੂ ਬਹੁਤ ਜ਼ਿਆਦਾ ਪੀਂਦਾ ਸੀ। ਪਹਿਲਾਂ ਮੇਰੇ ਘਰ ਦੇ ਡੇਰਾ ਸੱਚਾ ਸੌਦਾ ਤੋਂ ਨਾਮ ਲਿਆ ਜੀ ਜੀ, ਅਤੇ ਚਲੋ ਮੈਂ ਇਹਨਾਂ ਨੂੰ ਪਿੱਚਰ ਮਖੌਲੇ ਕਰਦਾ ਰਹਿੰਦਾ, ਉਹ ਕਹਿੰਦੇ ਕਦੇ ਸਤਿਗੁਰ ਕਦੇ ਛੋੜੂਗਾ ਸਾਡੀ ਜੀ ਜੀ ਜੀ, ਮੈਂ ਕਹਿੰਦਾ ਹੋਰ ਉਹਨੂੰ ਕਿਹੜਾ ਕੋਈ ਛੋਲਾ ਆਉਣ ਵਾਲਾ ਹੈਗਾ, ਤੂੰ ਹੀ ਆ ਟੱਕਰੀਆਂ ਉਹਨੂੰ ਸੁਣਾਉਣ ਵਾਲੀ ਜੀ ਜੀ ਜੀ। ਅਤੇ ਉਸ ਤੋਂ ਬਾਅਦ ਸਤਿਗੁਰ ਨੇ ਮੇਰੇ 'ਤੇ ਰਹਿਮਤ ਕੀਤੀ, ਮੈਨੂੰ ਆਇਆ ਲੱਗਿਆ ਕਰ ਜੇ ਫਲਾਣੇ ਥੋਂ ਮਰ ਗਿਆ ਹੁੰਦਾ ਤਾਂ ਕਿਹੜਾ ਕੀ ਹੁੰਦਾ ਬੱਚਿਆਂ ਦਾ, ਸਹੀ ਗੱਲ, ਅਤੇ ਮੈਨੂੰ ਆਪਣੇ ਆਪ ਨੂੰ ਖਿੱਚ ਪੈਣ ਲੱਗ ਗਈ ਅੰਦਰ, ਅਤੇ ਮੈਂ ਆਪਣੇ ਪ੍ਰੇਮੀ ਨੂੰ ਕਿਹਾ ਵੀ ਮੈਨੂੰ ਲੈ ਕੇ ਚਲੋ। ਚਲੋ ਜੀ, ਮੈਂ ਨਾਮ ਸ਼ਬਦ ਲਿਆਇਆ, ਮੇਰੇ ਘਰ ਡੇਢ ਮੰਜਾ ਡੈਂਗਲਾ ਸੀਗਾ, ਘਰ ਦੇ ਵਿੱਚ ਕੁਛ ਨਹੀਂ, ਨਾ ਮੇਰੇ ਮਾਂ ਬਾਪ ਨੇ ਕੁਛ ਦੱਸਿਆ ਸੀਗਾ ਜੀ ਜੀ, ਅਤੇ ਉਦੋਂ ਬਾਅਦ ਮੈਂ ਸੱਚੇ ਦੇਰ ਨਾਲ ਦਾਰੂ ਛੱਡੀ ਗਈ ਮੇਰੀ ਜੀ ਜੀ, ਬੀੜੀਆਂ ਪੀਂਦਾ ਰਿਹਾ, ਬਾਕੀ ਸਤਿਗੁਰ ਨੇ ਉੱਥੇ ਜਾ ਕੇ ਬੀੜੀਆਂ 'ਤੇ ਵੀ ਰਹਿਮਤ ਕਰਤੀ ਮੇਰੇ 'ਤੇ, ਸਾਰਾ ਕੁਛ ਛਡਾ ਤਾ। ਅੱਜ ਮੇਰੇ ਘਰ ਸਾਰਾ ਕੁਛ, ਚਾਰ ਤਿੰਨ ਪੰਜ ਵਿਆਹ ਕਰ ਚੁੱਕਿਆ ਮੈਂ ਜੀ ਜੀ, ਘਰ ਦਾ ਸਤਿਗੁਰ ਦਾ ਪੂਰਾ ਦਿੱਤਾ ਹੋਇਆ ਜੀ, ਥਾਂ ਲੈ ਲਿਆ ਜੀ, ਬਾਪ ਤੋਂ ਕੌਲੀ ਨਹੀਂ ਲੈਤੀ ਹੋਈ ਜੀ ਜੀ, ਜੋ ਮੈਨੂੰ ਮੇਰੇ ਸਤਿਗੁਰ ਤੋਂ ਮਿਲਿਆ ਹੋਇਆ ਜੀ ਜੀ ਜੀ। ਸਤਿਗੁਰ ਦਾ ਧੰਨਵਾਦ, ਜੋ ਮਰਜ਼ੀ ਅੰਦਰ ਧਾਰ ਲਵਾਂ ਮੈਨੂੰ ਸੂਈ ਚੜਕੇ ਨੂੰ ਮਿਲਦਾ ਹੈਗਾ ਜੀ। ਮੇਰਾ ਬੇਟਾ ਬਿਮਾਰ ਹੁੰਦਾ ਸੀਗਾ, ਉਹਦਾ ਬਚਣ ਦਾ ਕੋਈ ਆਸ ਨਹੀਂ ਸੀ, ਮੈਨੂੰ ਐਂ ਕਿ ਮੈਂ ਜਲਦੀ ਵਿਆਹ ਕਰ ਦੇਵਾਂ ਜੀ, ਅਤੇ ਵੀ ਕਿਤੇ ਕੁਛ ਹੋ ਨਾ ਜਾਵੇ, ਦੌਰਾ ਪੈਂਦਾ ਸੀਗਾ ਜੀ ਜੀ, ਪਟਿਆਲੇ ਦਵਾਈ ਖਾਣ ਲਈ ਡਾਕਟਰ ਕਹਿੰਦੇ ਕਿ ਅਸੀਂ ਬੜੇ ਬੜੇ ਕਾਮਰੇ ਹਟਾ ਕੇ ਉਹਨਾਂ ਦਾ ਦਿਮਾਗ ਠੀਕ ਕਰਦੇ, ਵੀ ਤੂੰ ਕਿਉਂ ਨਹੀਂ ਠੀਕ ਹੋ ਰਿਹਾ? ਚਲ ਮੈਂ ਆਖਿਆ ਵੀ ਵਿਆਹ ਕਰਦਾ ਵੀ ਕਿਤੇ ਕੁਛ ਹੋ ਜਾਣਾ, ਮੁੰਡਾ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਮੈਂ ਜਲਦੀ ਮਹਾਂ ਮੈਂ ਫੇਰ ਨਹੀਂ ਕਰਨਾ, ਮੈਂ ਹੁਣ ਮੈਂ ਪੈਸੇ ਲਾ ਦੂੰਗਾ ਜੀ ਜੀ, ਜੋ ਕੀਤਾ ਉਦੋਂ ਵਿਆਹ ਤੋਂ ਪਹਿਲਾਂ ਥੋੜ੍ਹੇ ਦਿਨ ਚਮਤਕਾਰ ਹੋਇਆ ਮੇਰੇ ਨਾਲ ਜੀ, ਸੁੱਤਾ ਪਿਆ ਕਿਤੇ ਰਾਤ ਨੂੰ ਮੁੰਡਾ ਜ਼ਿਆਦਾ ਢਿੱਲਾ ਹੋ ਗਿਆ, ਮੈਨੂੰ ਮੈਂ ਵੀ ਗੂੜੀ ਨੀਂਦ ਦੇ ਵਿੱਚ ਪਿਆ, ਮੈਨੂੰ ਸੁਪਨੇ ਵਿੱਚ ਆ ਕੇ ਸਤਿਗੁਰ ਕਹਿਣ ਲੱਗੇ, ਕਹਿੰਦੇ ਬੇਟਾ ਨਾਰਾ ਲਾ ਕੇ ਗੁਰਪਿਆਰ ਦੇ ਸਿਰ 'ਤੇ ਹੱਥ ਪਿਆ ਜੀ, ਮੈਂ ਅੱਖਾਂ ਮਲਦਾ ਮਲਦਾ ਉੱਠ ਕੇ ਮੁੰਡੇ ਕੋਲ ਗਿਆ, ਮੈਂ ਨਾਰਾ ਲਾਇਆ, ਉੱਠ ਕੇ ਆਪਣੀ ਮੁੰਡੇ 'ਤੇ ਪੈ ਗਿਆ, ਤੜਕੇ ਨੂੰ ਮੈਨੂੰ ਬੋਲਦਾ ਪਾਪਾ ਕੀ ਕਰਕੇ ਆਇਆ ਜੀ ਤੂੰ, ਮੈਂ ਇੰਨਾ ਦੁਖੀ ਸੀਗਾ, ਜਦੋਂ ਤੂੰ ਹੱਥ ਲਾਇਆ ਮੇਰੇ 'ਤੇ ਮੈਂ ਫੁੱਲਾਂ ਤੋਂ ਹੌਲਾ ਕਰਤਾ, ਮੈਂ ਆਖਿਆ ਮੈਂ ਕੌਣ ਸੀਗਾ, ਮੈਂ ਕੁਛ ਸੋਚਿਆ, ਮੈਨੂੰ ਤਾਂ ਸਤਿਗੁਰ ਦੀ ਆਵਾਜ਼ ਪਈ ਸੀ, ਮੈਂ ਕਰਿਆ ਅੱਜ ਕੋਈ ਦਵਾਈ ਨਹੀਂ ਜੀ ਜੀ, ਤਿੰਨ ਸਾਲ ਹੋ ਗਏ ਉਹ ਮੇਰਾ ਮੁੰਡਾ ਚੰਗਾ ਭਲਾ ਹੈਗਾ, ਕੋਈ ਦਵਾਈ ਨਹੀਂ ਖਾ ਰਿਹਾ ਅੱਜ, ਕੀ ਬਿਮਾਰੀ ਸੀ ਜੀ? ਗੁਰੂ ਜੀ ਇੱਥੇ ਦੌਰੇ ਮਾਗੂ ਦਿਮਾਗ ਸੀਗਾ, ਅੱਛਾ ਅੱਛਾ, ਹਾਂ ਬਹੁਤ ਸਮਾਂ ਚੱਕ ਕੇ ਲੈ ਕੇ ਜਾਂਦੇ ਸੀ ਡਾਕਟਰਾਂ ਦੇ ਜੀ ਜੀ, ਬਹੁਤ ਪੈਸਾ ਲੱਗ ਜਾਊਗਾ ਜੀ। ਕੀ ਨਾਮ ਹੈ ਜੀ ਤੁਹਾਡਾ? ਨਰਿੰਦਰ ਸਿੰਘ ਜੀ। ਡੇਰਾ ਸੱਚਾ ਸੌਦਾ ਦੇ ਤੁਹਾਡੀ ਜ਼ਿੰਦਗੀ ਵਿੱਚ ਕੀ ਰੋਲ ਰਿਹਾ? ਦੇਖੋ ਜੀ, ਅਸੀਂ ਕਦੋਂ ਮੇਰੇ ਘਰਵਾਲੀ ਦਾ ਨਾਮ ਲਿਆ ਸੀ ਜੀ ਜੀ, ਉਹਦਾ ਨਾਮ ਲਿਆ ਸੀ, ਕਦ ਤੋਂ ਡੇਰਾ ਸੱਚਾ ਸੌਦਾ ਨਾਲ ਜੁੜੇ ਸੀ ਤੁਸੀਂ? ਸਾਨੂੰ ਤਾਂ 40-45 ਸਾਲ, 40-45 ਹੋ ਗਏ ਜੀ ਸਾਨੂੰ ਤਾਂ ਜੀ ਜੀ, ਰਮੇਸ਼ ਜੀ ਦਾ ਮਗਰ ਲਿਆ ਜੀ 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 ਜੀ, ਠੀਕ ਹੈ ਠੀਕ ਹੈ ਠੀਕ ਹੈ, ਸਤਨਾਮ ਜੀ ਨੂੰ ਠੀਕ ਹੈ, ਸਤਨਾਮ ਜੀ ਤੋਂ ਲਿਆ। ਹਾਂ ਜੀ, ਜਦੋਂ ਉਹ ਗੱਲਾਂ ਕਰਦੇ ਤੇ ਵੀ ਨਾਮ ਲੈ ਲਓ, ਕੌਣ ਗੱਲਾਂ ਕਰਦੇ ਸੀ? ਸਾਡੇ ਘਰੇ ਕਹਿੰਦੇ ਨਾਮ ਲੈ ਲਓ, ਨਹੀਂ ਲੈਣਾ, ਨਾਮ ਲਿਆ ਸੀ ਲੈਂਦੇ ਜੀ ਜੀ। ਮੈਂ ਜੀ ਚਾਰ ਬੋਤਲਾਂ ਸ਼ਰਾਬ ਲੈ ਪੀਂਦਾ ਡੇਲੀ, ਹਾਂਜੀ ਅੱਛਾ ਜੀ, ਮਤਲਬ ਮੇਰਾ ਬਚਣ ਦਾ ਕੋਈ ਆਸ ਨਹੀਂ,
ਚਾਰ ਬੋਤਲਾਂ ਸ਼ਰਾਬ ਦੀਆਂ ਤੁਸੀਂ ਡੇਲੀ ਪੀ ਜਾਂਦੇ? ਹਾਂ ਜੀ, ਸਾਰੀ ਰਾਤ ਤਾਂ ਪੀ ਜਾਂਦੇ, ਬਸ ਮਰਨ ਦੀ ਕੱਲ੍ਹ ਸੀ ਉਹ ਕੇ ਬਸ। ਅੱਛਾ ਜੀ। ਹਾਂ ਜੀ, ਵੀ ਸ਼ਰਾਬ ਬਾਹਲੀ ਪੀਂਦਾ ਸੀ ਜੀ। ਸ਼ਰਾਬ ਪੀਂਦੇ ਪੀਂਦੇ ਜੀ ਬਸ ਮੈਨੂੰ ਮੇਰਾ ਬਾਪੂ ਲੜ ਪਿਆ ਮੈਨੂੰ ਜੀ ਜੀ। ਮੈਂ ਉਹਦੇ ਮੈਂ ਇੱਥੋਂ ਲੈ ਕੇ ਆਪਣੇ ਘਰ ਵਾਲੀ ਦਾ ਪੇਕੀ ਭੱਜ ਗਈ ਅਤੇ ਮੈਂ ਮੇਰਾ ਭੂਆ ਸੀ ਇੱਥੇ ਫੂਲ ਉੱਥੇ ਵੱਗ ਗਏ ਜੀ ਜੀ। ਉੱਥੇ ਮੈਨੂੰ ਕਹਿਣ ਲੱਗੇ ਵੀ ਤੂੰ ਮੇਰੇ ਭੂਆ ਦੇ ਹੁਣ ਨਾਮ ਲਿਆ ਹੋਇਆ ਸੀ ਜੀ ਜੀ, ਵੀ ਨਾਮ ਲੈ ਲਾ ਜੀ ਜੀ। ਮੈਂ ਕਿਹਾ ਇਹੋ ਜਿਹਾ ਕਿਹੜਾ ਬੰਦਾ ਕਿਹੜਾ ਨਾਮ ਬਾਰੀ ਛੜਾ ਦੂੰ ਜੀ ਜੀ ਜੀ। ਮੈਂ ਆਪਦੀ ਪੀਨਾ, ਮੈਂ ਕਿਹੜਾ ਕਿਸੇ ਪੀਨਾ ਜੀ ਜੀ। ਮੈਂ ਕਿਹਾ ਕਦੋਂ ਤੂੰ ਮੰਗਦਾ, ਮੈਂ ਆਪਦਾ ਕੰਮ ਕਰਕੇ ਦਿਹਾੜੀ ਕਰਦਾ ਚਾਹੇ ਕੁਛ ਕਰਦਾ ਜੀ ਜੀ, ਮੈਂ ਆਪ ਪੀਨਾ ਇਹ ਹੈ ਦਿਹਾੜੀ ਕਰਕੇ ਪੀਂਦਾ ਸੀ। ਉਦੋਂ 10 ਰੁਪਏ ਦੀ ਬੋਤਲ ਹੁੰਦੀ ਆ, ਉਦੋਂ ਉਸ ਟਾਈਮ ਦੀ ਗੱਲ ਆ ਜੀ ਇਹ ਜੀ ਜੀ ਜੀ। 10-8 ਰੁਪਈਆਂ ਦੀ ਬੋਤਲ ਹੁੰਦੀ ਆ, 7 ਰੁਪਈਆਂ ਦੀ। ਠੀਕ ਹੈ ਜੀ। ਅਤੇ ਮੈਂ ਆਖਿਆ ਵੀ ਮੈਂ ਤਾਂ ਦਿਹਾੜੀ ਕਰਕੇ ਪੀ ਲੈਂਦਾ, ਮੈਂ ਕਿਸੇ ਮੈਂ ਕਿ ਤੁਸੀਂ ਮੈਨੂੰ ਕਹੋ ਰੋਕਦੇ ਆ। ਹਾਂ ਚਲੋ, ਕਹਿੰਦੇ ਵੀ ਨਹੀਂ ਮੇਰਾ ਫੋਟੋ ਤੋਂ ਕਹਿੰਦਾ ਵੀ ਤੂੰ ਐਂ ਕਰ ਨਾਮ ਸ਼ਬਦ ਲੈ ਜੀ। ਮੈਂ ਕਿਹਾ ਵੀ ਇਹ ਸਾਧੂ ਕਿਹੜੇ ਨੇ, ਇੱਕ ਐਡਾ ਕੁ ਮੁੰਡਾ ਸੀ ਛੋਟਾ ਮੇਰੇ ਭੂਆ ਦਾ, ਉਹ ਮੇਰੇ ਬਾਹਲੇ ਖੜੇ ਪੈ ਗਿਆ। ਮੈਂ ਕਿਹਾ ਚੱਲ ਮੈਂ ਦਰਸ਼ਨ ਕਰਿਆ ਨੂੰ ਯਾਰ। ਜਦੋਂ ਜੀ ਮੈਂ ਗਿਆ ਉੱਥੇ ਦਰਸ਼ਨ ਕਰਨ ਅਤੇ ਮੈਂ ਕਿਹਾ ਵੀ ਨਾਮ ਸ਼ਬਦ ਤਾਂ ਨਹੀਂ ਮੈਂ ਲੈਣਾ, ਨਾਮ ਸ਼ਬਦ ਨਹੀਂ ਮੈਂ ਲੈਂਦਾ ਹੈਗਾ ਜੀ। ਅਤੇ ਜਦੋਂ ਮਹਾਰਾਜ ਜੀ ਬੋਲੇ, ਮੇਰੇ ਮੱਥੇ ਦੇ ਵਿੱਚੋਂ ਅੱਗ ਨਿਕਲ ਗਈ ਜੀ ਮਹਾਰਾਜ, ਇਹਨੇ ਇਸ ਤਰ੍ਹਾਂ ਖਿੱਚ ਲਈ ਦਿਮਾਗ ਚੋਂ ਕੀ ਹੋਇਆ ਚਲੀ ਗਈ ਉਹਨਾਂ ਕੱਲੀ ਕੱਲੀ ਚਲੀ ਗਈ ਮੇਰੇ ਮੱਥੇ ਦੇ ਜੀ। ਮੈਂ ਜੀ ਕੰਬਣ ਲੱਗ ਗਿਆ। ਅੱਛਾ ਜੀ, ਸਰੀਰ ਕਿਵੇਂ ਮਤਲਬ ਜੀ ਜੀ। ਉਹ ਕੰਬਣ ਲੱਗ ਗਿਆ, ਮੈਂ ਆਖਿਆ ਵੀ ਨਾਮ ਵੀ ਮੈਂ ਉਹ ਤੋਂ ਬਾਅਦ ਮੈਨੂੰ ਕਹਿੰਦੇ ਵੀ ਤੂੰ ਰਾਤ ਨੂੰ ਨਾਮ ਲੈਣਾ ਮੈਂ ਵੀ ਮੈਂ ਨਾਮ ਜੀ ਜੀ। ਉਦੋਂ ਅੰਦਰ ਗਏ, ਨਿੱਕੀ ਨੀ ਕਿਹਨਾਂ ਨੇ ਪੁੱਛਿਆ, ਤੁਹਾਡੇ ਘਰਦਿਆਂ ਨੇ ਪੁੱਛਿਆ ਤੁਹਾਡੇ ਤੋਂ ਨਾਮ ਲੈਣਾ ਜਾਂ ਨਾ ਜੀ? ਕੋਈ ਭੂਆ ਦਾ ਮੁੰਡਾ, ਅੱਛਾ ਭੂਆ ਜੀ ਦੇ ਮੁੰਡੇ ਦਾ ਮੁੰਡੇ। ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਚਲ ਮੈਂ ਤਾਂ ਨਾਮ ਹੀ ਲਊਂਗਾ ਜੀ ਜੀ। 5 ਵਜੇ ਮਹਾਰਾਜ ਜੀ ਜੀ ਜੀ। 5 ਵਜੇ ਜੀ ਉਹਨਾਂ ਦੇ ਅੰਦਰੋਂ ਉਦੋਂ ਅਸੀਂ ਬੈਠੇ, ਫਿਰ ਉਹਨੇ ਫਿਰ ਇੱਕ ਫੇਰ ਦਿੱਤੀ ਮਹਾਰਾਜ ਜੀ ਨੇ, ਅੰਦਰ ਬੇਬੀ ਸੀ ਕੋਈ ਜੀ ਜੀ। ਚਲੋ ਬੇਬੀ ਸੀ, ਉਹਨੇ ਨਾਮ ਕੋਈ ਨਾਮ ਤੋੜਿਆ ਹੋਇਆ ਸੀ ਜੀ ਜੀ। ਮਹਾਰਾਜ ਜੀ ਨੇ ਕਦੋਂ ਆਏ ਤਾਂ ਤੋਂ ਉੱਤਰ ਕੇ ਬੈਠੇ, ਉਹਨਾਂ ਨੇ ਦੱਸਿਆ ਕਹਿੰਦੇ ਭਾਈ ਤੇਰੇ ਤੱਕ ਬਾਹਰ ਨਿਕਲ ਜਾ, ਟਾਕੀ ਲੱਗ ਜੂ ਤੇਰੇ ਵਾਸਤੇ, ਗਾਗੜਾ ਪੱਟ ਹੈ ਉਹ ਬਾਹਰ ਤਾਂ ਲੱਗ ਜਾਂਦੇ ਟਾਕੀ, ਪਰ ਇੱਥੇ ਹੀ ਲੱਗਣੀ, ਇੱਥੇ ਤਾਂ ਇੱਥੇ ਨਾਮ ਸਾਹਿਬ ਦੇਣਾ, ਬਾਹਰ ਨਿਕਲ ਜਾ, ਹੁਕਮ ਨਹੀਂ ਆਉਂਦਾ ਤਾਂ। ਮਹਾਰਾਜ ਜੀ ਬੋਲੇ ਜੀ ਜੀ। ਉਹ ਉੱਠੀ ਨਾ। ਅੱਛਾ ਜੀ। ਉੱਠੀ ਨਾ, ਜਦੋਂ ਉਹਨਾਂ ਨੇ ਸਾਹ ਤੋਂ ਫੇਰ ਆਏ ਦੁਬਾਰੇ, ਉਹਨੇ ਫੇਰ ਦੇਖਿਆ, ਜਦੋਂ ਉੱਠੀ ਨੀ ਬੀਬੀ ਉਂਗਲ ਤਾਂ ਮਾੜੀ, ਉਹਨੇ ਉਂਗਲ ਫੜ ਕੇ ਟਾਈ ਬਕਵਾਸ ਆ ਗਈ ਪੂਰਾ। ਅੱਛਾ ਵੀ ਹਾਂ ਇੱਥੇ ਕੁਛ ਹੈਗਾ ਜੀ ਜੀ। ਫਿਰ ਮੈਂ 5 ਵਜੇ ਉਹਨੇ ਮਹਾਰਾਜ ਜੀ ਮੈਂ ਲੈਤੇ ਉਹਨਾਂ ਜੀ, ਤੇ ਉਹ ਬਾਹਰ ਕੱਢੀ ਕੁੜੀ। ਮੈਂ ਵੀ ਇੱਥੇ ਬਹੁਤ ਇੱਥੇ ਕੁਛ ਹੈਗਾ, ਤਾਂ ਹੀ ਇਹ ਦੱਸਿਆ, ਉਦੋਂ ਵੀ ਆਪਾਂ ਨੂੰ ਦੱਸਿਆ, ਦਿਖਾਤਾ ਵੀ ਹੁਣ ਵੀ ਦਿਖਾਤਾ ਜੀ ਜੀ। ਮੁੜ ਕੇ ਜੀ ਮੈਂ ਸ਼ਰਾਬ ਨਹੀਂ ਪੀਤੀ। ਅੱਛਾ ਜੀ। ਬਸ ਫਿਰ ਮੈਂ ਛੱਡਤੀ ਉੱਥੋਂ ਮੁੜ ਕੇ, ਮੈਂ ਨਹੀਂ ਪੀਤੀ। ਫਿਰ ਮੈਂ ਘਰ 'ਚ ਹੀ ਆ ਗਿਆ ਜੀ ਜੀ, ਆਪ ਸਮਝ ਜੀ। ਘਰ 'ਚ ਆ ਕੇ ਸਮਝ ਇਹੋ ਜਿਹਾ ਵਾਧਾ ਹੋਣ ਲੱਗਿਆ, ਮੈਂ ਸਬਜ਼ੀ ਵੇਚਣ ਵਾਲਾ, ਮੈਂ ਸਬਜ਼ੀਆਂ ਲਾਉਣ ਲੱਗ ਗਿਆ, ਸਬਜ਼ੀ 'ਚ ਮੇਰਾ ਇੰਨਾ ਵਾਧਾ ਹੋਇਆ ਜੀ, ਗੱਲੇ ਹੀ ਛੱਡੋ ਮੈਂ ਸਬਜ਼ੀ ਬੀਜਣ ਲੱਗ ਗਿਆ। ਅੱਛਾ ਜੀ। ਬਹੁਤ ਜ਼ਿਆਦਾ ਮੈਂ ਕਿਰਪਾ ਹੀ ਮਹਾਰਾਜ ਦੀ ਹੋ ਗਈ, ਬਸ ਸਬਜ਼ੀ ਲਾਇਆ ਕਰਾਂ ਜੀ, ਪਿੰਡ 'ਚ ਕਿਹੜਾ ਦਿਆ ਕਰਾਂ, ਮੇਰੀ ਵਿਕ ਜਾ ਕਰੇ, ਮਾਲ ਬਥੇਰਾ ਪਹੁੰਚ ਗਿਆ ਫਿਰ ਜੀ ਜੀ ਜੀ। ਅਤੇ ਹਿੱਸੇ 'ਤੇ ਲਾਉਂਦਾ ਹੁੰਦਾ ਸੀ ਜੀ ਜੀ, ਅਤੇ ਉਹ ਤੋਂ ਬਾਅਦ ਫਿਰ ਹਿੱਸੇ ਲਾਉਂਦਾ ਲਾਉਂਦਾ ਜੀ ਮੈਨੂੰ, ਫਿਰ ਮਹਾਰਾਜ ਕਿਰਪਾ ਇੱਕ ਬੰਦਾ ਕਹਿੰਦਾ ਵੀ ਰੇੜਾ ਲੈ ਲਾ ਕੋਈ ਸਬਜ਼ੀ ਵੇਚਣ ਵਾਸਤੇ, ਮੁੰਡੇ ਮੇਰੇ ਪੜ੍ਹਦੇ ਲਿਖੇ ਨਿੱਕੇ ਨਿੱਕੇ ਤੇ ਜੀ ਜੀ ਜੀ। ਉਦੋਂ ਬਾਅਦ ਪੜ੍ਹਦੇ ਪੜ੍ਹਦੇ ਲਿਖਣ ਦੀ, ਉਦੋਂ ਬਾਅਦ ਅਤੇ ਮੈਂ ਉਹ ਸਬਜ਼ੀ ਵੇਚਦਾ ਰਹੇ ਅਤੇ ਹੌਲੀ ਹੌਲੀ ਮੈਨੂੰ ਕਹਿੰਦੇ ਰੇੜਾ ਲੈ ਲਾ ਰੇੜਾ, ਮੈਂ ਕਿਹਾ ਵੀ ਮੈਂ ਕਰਜ਼ਾ ਲੈ ਕੇ ਲੈ ਲੀ, ਮੈਂ ਜੀ ਕਰਜ਼ਾ ਲੈ ਕੇ ਰੇੜਾ ਲੈ ਲਿਆ ਉਸ ਟਾਈਮ ਦੇ ਵਿੱਚ, ਕਰਜ਼ਾ ਲੈ ਕੇ ਉਹ ਮਤਲਬ ਕੱਢਦੀ ਗੌਰਮੈਂਟ, ਉਦੋਂ ਉੱਤੇ ਇੰਨਾ ਵਾਧਾ ਹੋਇਆ ਮੈਨੂੰ, ਮੈਂ ਫਿਰ ਬਰਨਾਲੇ ਪਹਾੜਾ ਪਾਉਣ ਲੱਗ ਗਿਆ ਨਾਲ। ਅੱਛਾ ਜੀ। ਮੈਂ ਦੋ ਗੇੜੇ ਲਾਇਆ ਕਰਾਂ ਜੀ। ਠੀਕ ਹੈ ਜੀ, ਚੱਲ ਸੁਣ ਬਰਨਾਲਾ 'ਚ ਕੋਈ ਨਹੀਂ ਲਾਉਂਦਾ ਸੀ ਘੱਟੋ ਗੇੜੇ ਜੀ। ਬਰਨਾਲਾ ਕਿੱਡੀ ਦੂਰ ਹੈ? ਬਰਨਾਲਾ 8 ਅੱਛਾ ਤਾਂ ਹੋਰ ਵੀ 12-13 ਮੀਲ ਵਾਟ ਆ ਸਕਦਾ ਘੁੰਮਣ ਵਾਲਾ ਜੀ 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 ਜੀ। ਠੀਕ ਹੈ ਜੀ। ਅਤੇ ਤੁਸੀਂ ਐਂ ਲਾ ਲਓ ਵੀ ਅੱਜ ਦੇ ਘਰ ਅੱਜ ਉਹ ਬੱਚੇ ਵੀ ਹਟ ਗਏ। ਅੱਛਾ ਜੀ। ਤੋਂ ਬਾਅਦ ਤੁਹਾਡੇ ਪਰਿਵਾਰ ਵਿੱਚ ਅੱਜ ਦੀ ਡੇਟ ਵਿੱਚ ਕੀ ਸੁਵਿਧਾਵਾਂ ਹੈਗੀਆਂ ਘਰ? ਹੁਣ ਸਾਡੇ 4 ਤਾਂ ਗੱਡੀਆਂ ਨੇ ਜੀ। ਜੀ ਜੀ ਜੀ, ਬਹੁਤ ਵਧੀਆ। ਹਾਂ ਜੀ ਜੀ, 4 ਗੱਡੀਆਂ। ਹਾਂ ਜੀ, ਪਹਾੜਾ ਪਾਉਂਦੇ ਅਸੀਂ। ਅੱਛਾ ਜੀ, 4 ਗੱਡੀਆਂ ਸਾਡੇ। ਬੇਟੇ ਸਾਰੇ ਠੀਕ ਠਾਕ? ਸਾਡੇ ਪੂਰੇ, ਕੋਈ ਨਸ਼ਾ ਨਹੀਂ ਖਾਂਦਾ, ਕੁਛ ਨਹੀਂ ਖਾਂਦਾ ਕੋਈ। ਸਾਡੇ ਮੇਰੇ ਘਰ ਵਾਲੇ ਉੱਥੇ ਸੇਵਾ ਕਰਦੀ ਆ, ਅਸੀਂ ਵੀ ਪਹਿਲਾਂ ਕਰਦੇ ਜਾਂਦੇ, ਸਾਡੀ ਕੁੜੀਆਂ ਵੀ ਜਾਂਦੀਆਂ ਨੇ, ਕੋਈ ਇੱਥੇ ਕੋਈ ਉਹ ਨਹੀਂ ਆ ਉੱਥੇ ਕੋਈ ਗੱਲਬਾਤ ਹੈਗੀ ਜੀ ਜੀ। ਹਾਂ ਜੀ। ਕੀ ਨਾਮ ਹੈ ਬਾਪੂ ਜੀ ਤੁਹਾਡਾ? ਮੇਰਾ ਨਾਮ ਸੁਰਜੀਤ ਸਿੰਘ ਮਿਸਤਰੀ ਹੈ ਜੀ। 94 ਦੇ ਵਿੱਚ ਮੈਂ ਨਾਮ ਸ਼ਬਦ ਲਿਆ ਜੀ। ਡੇਰਾ ਸੱਚਾ ਸੌਦਾ ਦੇ ਜੁੜਨ ਨਾਲ ਤੁਹਾਡੀ ਜ਼ਿੰਦਗੀ 'ਚ ਕੀ ਖੁਸ਼ੀਆਂ ਆਈਆਂ, ਕਿਵੇਂ ਜ਼ਿੰਦਗੀ ਖੁਸ਼ਹਾਲ ਹੋਈ? ਮੈਂ ਲੱਕੜੀ ਦਾ ਕੰਮ ਵੀ ਕਰਦਾ ਸੀ ਜੀ, ਚਿਣਾਈ ਦਾ ਕੰਮ ਵੀ ਕਰਦਾ ਸੀ ਜੀ। ਮੇਰੇ ਮਗਰ ਪੀਪੀਆਂ ਸ਼ਰਾਬ ਦੀਆਂ ਤੁਰੀਆਂ ਫਿਰਦੀਆਂ ਸੀ। ਅੱਛਾ ਜੀ।
ਤੇ ਪੀਂਦੇ ਬਹੁਤ ਜ਼ਿਆਦਾ ਤੇ ਜੀ ਤੇ ਘਰ ਦੇ ਵਿੱਚ ਕਲੇਸ਼ ਹੋਣ ਲੱਗ ਗਿਆ ਜੀ ਇੱਥੋਂ ਸਾਡੀ ਕੁੜੀ ਦੀ ਸੱਸ ਆਈ ਉਹ ਕਹਿੰਦੀ ਤੂੰ ਪੁੱਤ ਆਈ 26 ਤਰੀਕ ਨੂੰ ਜੀ ਮੈਂ ਜੀ ਚੜਿਆ ਗਿਆ ਜੀ ਚਲਿਆ ਗਿਆ ਤਾਂ ਉਹਨਾਂ ਨੇ 2 ਬੋਤਲਾਂ ਸ਼ਰਾਬ ਦੀਆਂ ਲਿਆਂਦੀਆਂ ਪਰ ਉਹਨੇ ਸਾਡੇ ਦਾ ਨਾਮ ਲਿਆ ਸੀ ਉਹਦਾ ਮੈਂ ਭੰਗ ਕਰਾਤਾ ਸੀਗਾ ਅੱਛਾ ਜੀ ਤੇ ਉਹ ਕਹਿੰਦਾ ਆਪਾਂ ਸਰਸੇ ਚੱਲਣਾ ਮਹਾਂ ਸਰਸੇ ਸੁਰਸੇ ਦਾ ਵਗ ਚੱਲਾਂਗੇ ਨਾਮ ਨੂਮ ਤਾਂ ਮੈਂ ਲੈਂਦਾ ਨੀ ਜੀ ਜੀ ਚਲੋ ਜੀ ਅਸੀਂ ਦਾਰੂ ਰੱਜ ਕੇ ਪੀਤੀ ਤੜਕੇ ਨੂੰ ਵਾਰ ਦੇ ਵਿੱਚ ਬੱਸ ਆ ਗਈ ਅਸੀਂ ਬੱਸ ਦੇ ਵਿੱਚ ਬਹਿ ਕੇ ਜੀ ਸਰਸੇ ਨੂੰ ਚਲੇ ਗਏ ਜੀ ਜੀ ਪਹਿਲਾਂ ਜਾਂਦੀ ਮੈਂ ਉਹਨੂੰ ਰੋਕੀ ਗਿਆ ਵੀ ਮੈਂ ਤਾਂ ਵਗ ਜੂੰ ਮੈਂ ਨਾਮ ਨੀ ਲੈਂਦਾ ਜੀ ਜੀ ਚਲੋ ਜੀ ਵਾਗੇ ਜਾ ਕੇ ਮੈਨੂੰ ਮਾਨਸਾ ਕੋਲ ਜਾ ਕੇ ਮੈਨੂੰ ਐਂ ਲੋਰ ਆਇਆ ਵੀ ਉਲਟੀਆਂ ਲੱਗਣਗੀਆਂ ਬਹੁਤ ਬੁਰਾ ਹਾਲ ਹੋਊ ਹਾਂਜੀ ਮਾਂ ਚੱਲ ਸੀਟ ਤੇ ਪੈ ਜਾਂਗੇ ਆਪਾਂ ਡੇਰੇ ਚ ਨਹੀਂ ਜਾਵਾਂਗੇ ਹਾਂ ਚਲੋ ਜੀ ਉੱਥੇ ਜਾ ਕੇ ਜੀ ਮੈਂ ਇੱਕ ਕੱਪ ਚਾਹ ਦਾ ਤੇ ਇੱਕ ਬ੍ਰੈਡ ਲੈ ਲਿਆ ਜੀ ਉਹ ਮੈਂ ਠੀਕ ਹੋ ਗਿਆ ਉਹਦੇ ਨਾਲ ਜੀ ਜਾ ਕੇ ਜੀ ਅੰਦਰ ਵੱਗ ਗਏ ਅੰਦਰ ਗਏ ਜਦੋਂ ਪਿਤਾ ਜੀ ਨੇ ਸਤਸੰਗ ਸੁਣਾਇਆ ਜੀ ਮੇਰੇ ਅੰਦਰ ਆ ਰਹੀ ਸੀ ਜੀ ਮਤਲਬ ਵੀ ਉਹ ਹੋ ਗਿਆ ਦਿਲ ਵੀ ਸਾਰਾ ਮਨਾ ਤੂੰ ਇਹ ਪੁੱਠੇ ਕੰਮਾਂ 'ਚ ਫਿਰਦਾ ਅੱਛਾ ਅੱਛਾ ਜੀ 1994 ਦੇ ਵਿੱਚ ਮੈਂ ਜੀ ਫਿਰ ਨਾਮ ਲੈ ਕੇ ਉਦੋਂ ਬਾਅਦ 14 ਸਾਲ ਜੀ ਮੈਂ ਭੰਗੀ ਦਾਸੀ ਕੀਤੀ ਅੱਛਾ ਜੀ ਮਤਲਬ ਨਸ਼ਾ ਕੋਲ ਛੱਡ ਕੇ ਫਿਰ ਲੋਕਾਂ ਨੂੰ ਸੁਧਾਰਨ ਲਈ ਮਹੀਨੇ ਬਾਅਦ ਹੀ ਮੈਂ ਭੰਗੀ ਦਾਸ ਬਣ ਗਿਆ ਜੀ ਅੱਛਾ ਜੀ ਹਾਂਜੀ ਉਹਨਾਂ ਨੂੰ ਕਿਹਾ ਵੀ ਮੇਰੇ ਵੀ ਆ ਜਿਹੜੀ ਤੁਸੀਂ ਕਰਦੇ ਹੁੰਦੇ ਹੋ ਮੇਰੇ ਘਰੇ ਵੀ ਕਰਦੇ ਹੋ ਅੱਛਾ ਜੀ ਉਹ ਕਹਿੰਦੇ ਕਿਸਾਨ ਬੋਲ ਟਿੱਕ ਲੱਗਣਾ ਹਾਂ ਉਹਨਾਂ ਨੇ ਮੈਨੂੰ ਦੇਣਾ ਨਾਮ ਚਰਚਾ ਤੁਹਾਡੇ ਮੈਨੂੰ ਪਤਾ ਨੀ ਜੀ ਨਾਮ ਚਰਚਾ ਕਹਿੰਦੇ ਸਾਨੂੰ ਪਤਾ ਨੀ ਸੀਗਾ ਹਾਂ ਸਾਨੂੰ ਪਤਾ ਨੀ ਤੇ ਉਹਨਾਂ ਨੇ ਜੀ ਮੈਨੂੰ ਨਾਮ ਚਰਚਾ ਦਿੱਤੀ ਨਾਮ ਚਰਚਾ ਦਿੱਤੀ ਜੀ ਸਾਡੇ ਮੈਂ ਬੇੜਾ ਡੱਕਤਾ ਜੀ ਸੱਤ ਅੱਠ ਵਜੇ ਪਹੁੰਚੀਗਾ ਅੱਛਾ ਜੀ ਬੇੜਾ ਡੱਕਤਾ ਲੋਕਾਂ ਨੂੰ ਕਹਿ ਕੇ ਇਕੱਠੇ ਕਰਨਾ ਅੱਛਾ ਬੜੇ ਖੁਸ਼ ਹੋਏ ਜੀ ਜੀ ਚਲੋ ਜੀ ਉਦੋਂ ਬਾਅਦ ਦੂਜਾ ਘਰਦਿਆਂ ਨੂੰ ਨਾਮ ਪਤਾ ਜੀ ਤੇ ਘਰਦਿਆਂ ਵਿੱਚ ਜਦੋਂ ਤੁਸੀਂ ਨਾਮ ਲੈ ਕੇ ਆਏ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਕਿੱਦਾਂ ਦਾ ਉਹਨਾਂ ਨੇ ਤੁਹਾਡਾ ਵਿਵਹਾਰ ਕੀਤਾ ਮੈਂ ਉਹਨਾਂ ਨੂੰ ਕਿਹਾ ਹਾਂ ਤੁਸੀਂ ਮੇਰੀ ਤਾਂ ਦਾਰੂ ਛਡਾਤੀ ਤੇ ਹੁਣ ਤੂੰ ਵੀ ਚੱਲ ਅੱਛਾ ਜੀ ਤੈਨੂੰ ਵੀ ਨਾਮ ਦਵਾ ਕੇ ਲਿਓ ਜੀ ਜੀ ਦੂਜੀ ਵਾਰ ਨੂੰ ਜੀ ਮੈਂ ਉਹਨਾਂ ਨੂੰ ਲੈ ਗਿਆ ਤੇ ਉਹ ਘਰਦੇ ਖੁਸ਼ ਸੀਗੇ ਜਾਂ ਤੁਹਾਡੇ ਦਾ ਜੀ ਹਾਂ ਜੀ ਤੇ ਕਿਉਂ ਜਦੋਂ ਘਰ ਦੇ ਵਿੱਚ ਇਹ ਚੀਜ਼ ਜਾਂਦੀ ਹੈ ਕਿ ਫਿਰ ਖੁਸ਼ੀ ਨੇ ਖੁਸ਼ੀ ਸਹੀ ਗੱਲ ਉਦੋਂ ਬਾਅਦ ਜੀ ਫਿਰ 2-3 ਮਹੀਨੇ ਬਾਅਦ ਮੇਰਾ ਮੁੰਡਾ ਵੀ ਪੀਂਦਾ ਹੁੰਦਾ ਸੀ ਜੀ ਜੀ ਤੇ ਫਿਰ ਉਹਨੇ ਵੀ ਨਾਮ ਤੇ ਉਹਦੇ 2 ਬੱਚੇ ਤੇ ਗਏ ਉਹ ਵੀ ਨਾਲ ਗੋਦ ਵਿੱਚ ਜਾ ਕੇ ਉਹਨਾਂ ਨੇ ਵੀ ਨਾਮ ਲੈ ਲਿਆ ਅੱਜ ਸਾਡੇ ਘਰ ਦੇ ਵਿੱਚ ਜੀ ਰੰਗ ਲੱਗੇ ਪਏ ਨੇ ਕਿੱਥੇ ਸਾਡੇ ਕੋਲ ਸਾਈਕਲ ਟੁੱਟੇ ਹੋਏ ਹੁੰਦੇ ਪੱਤੀਆਂ ਲਾ ਕੇ ਚਲਾ ਲੈਂਦੇ ਅੱਜ ਸਾਡੇ 2-4 ਤਾਂ ਸਕੂਟਰ ਮੋਟਰਸਾਈਕਲ ਖੜੇ ਨੇ ਜੀ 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 ਤੇ ਬਾਕੀ ਕਾਰੋਬਾਰ ਜੀ ਬਹੁਤ ਵਧੀਆ ਚੱਲਦਾ